लुधियाना के सर्कट हाउस में सतगुरु रविदास धर्म समाज संगठन भारत द्वारा एक बैठक का आयोजन किया गया, जिसमें सतगुरु रविदास समाज संगठन के पदाधिकारी मौजूद रहे। आज की इस बैठक में संगठन को मजबूत करने के लिए नई नियुक्तियां भी की गई और आने वाले गुरु रविदास जी के प्रकट दिवस को मनाने संबंधी भी विचार विमर्श किया गया। पत्रकारों से बातचीत करते हुए योजकों ने कहा कि पिछले काफ़ी समय से संस्था सामाजिक एवं धार्मिक कार्य कर रही हैं और हम समाज के लोगों से अपील करते हैं कि हम सभी को मिलकर समाज में मिलजुल कर रह लोगों की सेवा करनी चाहिए। जनसभा एक्सप्रेस टीवी के लिए लुधियाना से शैली राजपूत की रिपोर्ट। सारे वीरां दा मैं बहुत बहुत धन्नवाद करदा जिन्होंने साढ़े एक फोन ते इत्थे पहुँचे अपना कीमती समा कढ़ के, ते मीडिया वाले दा बहुत बहुत धन्नवाद आ जिन्होंने इन्ना इंतजार करन तो बाद वेट कीती, ते इन्हां दा बहुत बहुत धन्नवाद जी। अज जो मीटिंग आ सतगुरु रविदास धर्म समाज सरता संगठन रजिस्टर भारत वालों रखी गई है, अज का मेन मुद्दा है कि गुरु रविदास महाराज जी के जन्मदिन ते आपां किस तरह मनाउणा आ, ते जिहड़ियां अहुदेदारियां आ 2 साल जिदा बाली साहब ने दसी सी चेंज करनियां आ। मैं एक छोटी जी गल कहना भी मेरे सिस्टर आ वह कार्टून दी जिदा पिछे आवाज़ दे के फिल्म बनाते हैं, वो जो भी मैं वो घर जाना मैं कहते ब्रदर अज फिल्म देखी तुम मेरी आज देखी, उन्होंने एक फिल्म दसदा मैं 5 डड्डू होंगे आ तुरे जाते 3 डड्डू खूह के गिर जाते, जो वह कोशिश करते बाहर निकलती जो उपर 2 डड्डू होंगे वह कहते तुम नहीं निकल सकते बिच ही रहो तुम पानी के बच्चे इतने रहना सारी उपर कोशिश करी जाते 1 डड्डू हार के बह जाता 2 डड्डू फिर कोशिश करते फिर नहीं तुकल जाता 2 डड्डू भी बह जाता 1 डड्डू जोड़ा मेन हों चढ़ी जाता जो कोशिश करता अपना बाहर निकल जाता, वो जो बाहर निकलता आ वो जो मेन डड्डू जो निकलने वाला बाहर दरअसल वह सगा बोला उन्होंने सुनता नहीं सी जिहड़ा साडा संगठन आ जो सानू मर्जी कही जाए कोई लोग असी अपने रास्ते चली जाना गुरु के चरणों के असी नाल लग के असी चली जाना उन्होंने पूर्दियां उत्ते जो सानू बुरा भला जो कहिंदा सिर मत्थे ते आ पर साडा मीटिंग असी वो छड्डना नहीं हैगा। जिन्हें अज के जिहड़े ईमानदार बंदे साडे नाल जुड़े हुए असी उन्होंने बहुत बहुत धन्यवाद करते हैं, फिर दोबारा जिन्हें मीडिया वाले सारा धन्न करते जय गुरुदेव जी धन गुरुदेव। तो पहले तो जो बोले सो निरपै सतगुरु दास महाराज की जय, सारे नू जय गुरुदेव धन गुरुदेव। अज की जो विशेष मीटिंग सतगुरु रविदास धर्म समाज सरता संगठन रजिस्टर भारत की अज की जो मीटिंग है ये जो भी अहुदेदार साहबान क्योंकि हर 2 साल बदो संगठन की जी मीटिंग होंगी है जिदे जिन्हें भी सत्कारयोग अहुदेदार साहबान वधिया काम करते उन्हें अगे लियाने के लिए अज की विशेष मीटिंग है जी अहुदेदारा के लिए उन्होंने जिदा जिदा जिहड़ा काम वधिया करता उन्होंने अगे विस्तार दे लई आ और खास तौर पर जिन्हें भी नौजवान वीर साड़िया मातावान भैन इतने पहुंचिया साढ़े बजुर्ग पहुँचे आ केवल तो केवल जगत पिता परमात्मा सतगुरु रविदास महाराज जी की विचारधारा तो बाबा साहब जी की विचारधारा भगवान वाल्मीकि महाराज जी की विचारधारा सतगुरु कबीर महाराज जी की विचारधारा जिन्हें भी साढ़े महापुरश आ उन्हां दी विचारधारा ते चलण दा प्रेरणा जिहड़ी आ उह आपां करदे आ और जदों भी विस्तार दे नाल हर 2 साल बाद मीटिंग हुंदी आ उस मीटिंग दे दौरान जिन्हां नूं भी अहुदे दित्ते जांदे आ उस अहुदियां दे विच वधिया तो वधिया काम करने लई मैं प्रेरित करदा वां सारिआं नूं साडे सत्कारयोग सारे अहुदेदार साहिबान बैठे आ। जदों जगत पिता परमात्मा सतगुरु रविदास महाराज जी दा आगमन गुरपुरब जो 12 फरवरी
ਆ ਰਿਹਾ ਵਾ, ਉਸ ਦੇ ਵਿੱਚ ਵੀ ਜੋ ਚਰਚਾ ਜਿਹੜੀ ਆ ਇਸ ਮੀਟਿੰਗ ਦੇ ਵਿੱਚ ਹੋਣੀ ਆ। ਔਰ ਜੋ ਡੇਰਾ ਸੱਚਖੰਡ ਵੱਲਾਂ ਤੋਂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੰਮੇਲਨ ਵੀ ਕਰਾਉਣ ਜਾ ਰਹੇ ਹਾਂ, ਔਰ ਜੋ ਵੀ ਜਿੱਥੇ ਵੀ ਉਹ ਸਾਨੂੰ ਆਪਣੇ ਪੂਰਾ ਸੰਗਠਨ ਜਿਹੜਾ ਵਾ ਜਿਸ ਤਰ੍ਹਾਂ ਦੀ ਵੀ ਵਿਚਾਰਧਾਰਾ ਦੇ ਨਾਲ ਚੱਲਣ ਦੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਧਾਰਾ ਦੀ ਚੱਲਣ ਦੀ ਆਪਾਂ ਸਾਰਿਆਂ ਨੂੰ ਪ੍ਰੇਰਨਾ ਦਿੰਦੇ ਹਾਂ। ਇੰਨਾ ਕੁਛ ਕਹਿੰਦਾ ਹੋਇਆ ਨਾਲ ਦੀ ਨਾਲ ਇਹ ਜ਼ਰੂਰ ਕਹਿੰਦਾ ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸ਼ਿਕਸ਼ਾ, ਕਿਉਂਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਸ਼ਿਕਸ਼ਾ ਦੇ ਲਈ ਅਪ੍ਰੇਰਣ ਕਰੀਏ, ਕਿਉਂਕਿ ਅੱਜ ਸ਼ਿਕਸ਼ਾ ਤੋਂ ਹੀ ਅਫਸਰ, ਸ਼ਿਕਸ਼ਾ ਤੋਂ IPS, ਸ਼ਿਕਸ਼ਾ ਤੋਂ ਸਾਰੇ ਬਣਦੇ ਆ। ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਤਿਕਾਰਯੋਗ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਆ, ਸਭ ਤੋਂ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਬੱਚਿਆਂ ਨੂੰ ਜਿਹੜੀ ਹੈ ਸ਼ਿਕਸ਼ਾ ਦੇਣੀ ਚਾਹੀਦੀ ਆ। ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ ਉੱਥੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਜਿਹੜੇ ਆ ਉਹ ਖੜ੍ਹੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ। ਮੈਂ ਆਪਣੇ ਆਪ ਨੂੰ ਬਹੁਤ ਨਸੀਬਾਂ ਵਾਲਾ ਸਮਝਦਾ, ਜੋ ਮੈਂ ਸੰਗਠਨ ਦੇ ਵਿੱਚ ਪਿਛਲੇ  3 ਸਾਲ ਤੋਂ ਮੈਂ ਬਤੌਰ ਯੂਥ ਪ੍ਰਧਾਨ ਕੰਮ ਕਰ ਰਿਹਾ ਸੀਗਾ, ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਭਾਰਤ। ਅੱਜ ਸਾਡੇ ਸਤਿਕਾਰਯੋਗ ਸਰਪ੍ਰਸਤ ਬਾਲੀ ਜੀ, ਕਲਸੀ ਸਾਹਿਬ ਅਤੇ ਸਮੁੱਚੇ ਜਿਨ੍ਹਾਂ ਸੰਗਠਨ ਮੈਂਬਰਾਂ ਨੇ ਰਲ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰ ਸੰਗਠਨ ਦਾ ਜਿਹੜਾ ਨਿਯੁਕਤ ਕੀਤਾ ਵਾ, ਮੈਂ ਸਾਰੇ ਸੰਗਠਨ ਨੂੰ ਅਤੇ ਸਾਡੇ ਸਤਿਕਾਰਯੋਗ ਬਾਲੀ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਇਹ ਦਿੱਤੀ ਆ ਇਹਨੂੰ ਮੈਂ ਬਾਖੂਬੀ ਤਨੋਂ ਮਨੋ ਧਨੋਂ ਸਮੂਹ ਪਰਿਵਾਰ ਸਮੇਤ ਵਧੀਆ ਢੰਗ ਨਾਲ ਨਿਭਾਊਂਗਾ ਅਤੇ 200% ਕੋਸ਼ਿਸ਼ ਕਰੂੰਗਾ ਵੀ ਜੋ ਸਾਡੇ ਸੰਗਠਨ ਦੀ ਸੋਚ ਆ, ਜੋ ਆਪਣੇ ਸਾਰੇ ਭਾਈਚਾਰੇ ਨੂੰ ਇੱਕ ਮੰਦ ਮੁੱਠੀ ਹੋ ਕੇ ਚੱਲਣ ਦੀ ਸੋਚ ਆ, ਇਹਨੂੰ ਮੈਂ ਅੱਗੇ ਪੰਜਾਬ ਲੈਵਲ 'ਤੇ ਵਧੀਆ ਤਰੀਕੇ ਨਾਲ ਲੈ ਕੇ ਜਾਊਂਗਾ। ਬਾਬਾ ਸਾਹਿਬ ਦੇ ਮਿਸ਼ਨ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਜੀ, ਬੇਸ਼ੱਕ ਬੇਸ਼ੱਕ, ਸਾਡੇ ਬਾਬਾ ਸਾਹਿਬ ਦਾ ਇੱਕੋ ਹੀ ਨਾਰਾ ਸੀ, ਪੜ੍ਹੋ ਜੁੜੋ ਸੰਘਰਸ਼ ਕਰੋ। ਸਾਡਾ ਜਿਹੜਾ ਜਿੰਨਾ ਵੀ ਸਾਡੇ ਭਾਈਚਾਰਾ, ਸਾਰੇ ਭਾਈਚਾਰਕ ਸਨ, ਚਾਹੇ ਵਾਲਮੀਕਿ ਭਾਈਚਾਰਾ ਵਾ ਸਾਡਾ, ਚਾਹੇ ਸਾਡਾ ਗੁਰੂ ਰਵਿਦਾਸ ਮਹਾਰਾਜ ਦਾ ਭਾਈਚਾਰਾ ਵਾ, ਮੈਂ ਸਾਰਿਆਂ ਨੂੰ ਸਾਡੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਅਪੀਲ ਕਰੂੰਗਾ ਵੀ ਸਾਰੇ ਜਣੇ ਨਸ਼ਾ ਰਹਿਤ ਰਹੋ, ਵੈੱਲ ਐਜੂਕੇਟਡ ਬਣੋ। ਆਪਾਂ ਸਿਰਫ ਕਾਰਪੋਰੇਸ਼ਨਾਂ 'ਤੇ ਡਿਪੈਂਡ ਨਾ ਰਹੀਏ ਵੀ ਆਪਾਂ 10 ਪੜ੍ਹ ਲਏ ਆਪਾਂ ਸਫਾਈ ਸੇਵਕ ਲੱਗ ਜਾਂਗੇ, ਆਪਾਂ ਸੀਵਰ ਮੈਨ ਲੱਗ ਜਾਂਗੇ, ਆਪਾਂ ਇਸ ਤੋਂ ਉੱਪਰ ਵਾਲੀ ਸੋਚ ਰੱਖੀਏ। ਕਿਉਂਕਿ ਜਿੰਨਾ ਆਪਾਂ ਨੂੰ ਗੌਰਮੈਂਟ ਦੀ ਕਿਸੇ ਵੀ ਸਰਕਾਰੀ ਡਿਪਾਰਟਮੈਂਟ 'ਚ ਆਪਾਂ ਨੂੰ ਰਹਿਤ ਆ, ਮੈਨੂੰ ਲੱਗਦਾ ਨਹੀਂ ਕਿਸੇ ਹੋਰ ਨੂੰ ਹੋਊਗੀ। ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਵੈੱਲ ਐਜੂਕੇਟਡ ਕਰੋ ਤਾਂ ਜੋ ਆਪਣੇ ਬੱਚੇ ਅਫਸਰ ਲੱਗਣ, ਕੋਈ ਜੱਜ ਲੱਗੇ, ਕੋਈ ਵਕੀਲ ਲੱਗੇ। ਵਧੀਆ ਪੜ੍ਹ ਲਿਖ ਕੇ IPS IAS ਆਪਾਂ ਆਪਣੇ ਬੱਚਿਆਂ ਨੂੰ ਬਣਾਉਣਾ ਵਾ, ਉਹਨਾਂ ਨੂੰ 10ਵੀਂ ਜਾਂ ਪਲੱਸ 2 ਤੱਕ ਸੀਮਤ ਨਹੀਂ ਰੱਖਣਾ ਹੈਗਾ। ਗੱਲ ਕਰੀਏ ਅਹੁਦੇ ਦੇਣੀ, ਅਹੁਦੇ ਤੁਹਾਡੇ ਕੋਲ ਪਹਿਲਾਂ ਹੀ ਬਹੁਤ ਦਿੱਤੇ ਹੋਏ ਆ ਗੁਰੂ ਮਹਾਰਾਜ ਨੇ, ਪਰ ਸੇਵਾ ਕਰਨ ਦੀ ਭਾਵਨਾ ਨੂੰ ਦੇਖ ਕੇ ਸੰਗਠਨ ਨੇ ਅੱਜ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜੋ ਜ਼ਿੰਮੇਵਾਰੀ ਹੈ ਮੈਂ ਤਨੋਂ ਮਨੋਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਮੈਂ ਸਮੂਹ ਪਰਿਵਾਰ ਸਮੇਤ ਮੇਰਾ ਪੂਰਾ ਪਰਿਵਾਰ ਇਸ ਜ਼ਿੰਮੇਵਾਰੀ ਨੂੰ ਨਿਭਾਊਗਾ। ਅਹੁਦਿਆਂ ਦੀ ਗੱਲ ਜਾਂ ਅਹੁਦਿਆਂ ਦੀ ਚਾਹਨਾ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਨੇ ਅਹੁਦੇ ਵੇਖੇ ਨਹੀਂ ਜਾਂ ਜਿਹੜੇ ਅਹੁਦਿਆਂ ਨੂੰ ਬੜੇ ਆਪਣਾ ਉਹ ਸਮਝਦੇ। ਮੈਂ ਤਾਂ ਪਹਿਲਾਂ ਵਾਲਾ ਹੀ ਮਨੀ ਸਾਈ ਪਹਿਲਾਂ ਸੀ ਅਤੇ ਹੁਣ ਵੀ ਉਹੀ ਮਨੀ ਸਾਈ ਹਾਂ, ਅਤੇ ਮੇਰੇ 'ਚ ਮੈਂ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਪ੍ਰਧਾਨ ਕਵੇ ਜਾਂ ਉਹ ਕਵੇ, ਮੈਂ ਇਹਨਾਂ ਦਾ ਛੋਟਾ ਭਾਈ ਹਾਂ। ਮੈਨੂੰ ਨਾਮ ਲੈ ਕੇ ਮੈਨੂੰ ਇਹ ਨਹੀਂ ਕਹਿਣਾ ਜੀ ਤੁਸੀਂ ਪ੍ਰਧਾਨ ਹੋ, ਤੁਸੀਂ ਸਾਰੇ ਪ੍ਰਧਾਨ ਹੋ। ਜੇ ਤੁਸੀਂ ਮੈਨੂੰ ਇੰਨੇ ਕਾਬਲ ਸਮਝਿਆ ਤਾਂ ਮੈਨੂੰ ਤੁਸੀਂ ਅੱਜ ਇੰਨੀ ਜ਼ਿੰਮੇਵਾਰੀ ਦਿੱਤੀ, ਨਹੀਂ ਤਾਂ ਮੇਰੇ 'ਚ 50 ਤੁਰੇ ਫਿਰਦੇ ਨੇ। ਠੀਕ ਹੈ ਜੀ, ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਇਹਨਾਂ ਦਾ ਵਿਸ਼ਵਾਸ ਹੈ ਮੈਂ ਕਦੇ ਜ਼ਿੰਦਗੀ 'ਚ ਟੁੱਟਣ ਨਾ ਦੇਵਾਂ। ਸਮੇਂ ਸਮੇਂ ਸਿਰ ਸਾਡੀ ਜਿਹੜੀ, ਮੈਂ ਫਕੀਰ ਸਭਾ ਦਾ ਵੀ ਡਿਸਟ੍ਰਿਕਟ ਵਾਈਸ ਪ੍ਰੈਜੀਡੈਂਟ ਹਾਂ,
ਅਤੇ ਆਪਣੇ ਮੈਂ ਵਾਰਡ ਇੰਚਾਰਜ ਵੀ ਹਾਂ, ਮੈਂ ਪੰਜਾਬ ਸਰਕਾਰ 'ਚ ਵੀ ਸਟੇਟ ਜੁਆਇੰਟ ਸੈਕਟਰੀ ਐਸ ਸੀ ਵਿੰਗ ਹਾਂ। ਜਿੱਥੇ ਵੀ ਸਾਨੂੰ ਲੱਗਦਾ ਹੋਊਗਾ ਵੀ ਜ਼ਰੂਰਤ ਹੈ, ਵਾਕਈ ਜ਼ਰੂਰਤਮੰਦ ਪਰਿਵਾਰ ਆ, ਜਿੱਥੇ ਕੋਈ ਬੱਚਿਆਂ ਦੀ ਐਜੂਕੇਸ਼ਨ ਦਾ ਮਸਲਾ ਆਊਗਾ, ਕਿਸੇ ਬਜ਼ੁਰਗਾਂ ਦੀ ਕੋਈ ਪਰਵਰਿਸ਼ ਦਾ ਜਾਂ ਕਿਸੇ ਨਾਲ ਵੀ ਕਿਤੇ ਧੱਕਾ ਹੋ ਰਿਹਾ, ਖਾਸ ਕਰ ਸਾਡੇ ਸਮਾਜ 'ਚ, ਅਸੀਂ ਪਹਿਲ ਦੇ ਆਧਾਰ 'ਤੇ ਪੂਰੇ ਸੰਗਠਨ ਦੇ ਨਾਲ ਉੱਥੇ ਖੜਾਂਗੇ। ਉਹਦੇ ਵਾਸਤੇ ਸਾਨੂੰ ਜਿੱਦਾਂ ਦੀ ਵੀ ਜੋ ਵੀ ਜ਼ਰੂਰਤ ਹੋਊਗੀ ਅਸੀਂ ਸਾਰੀ ਉਹਨਾਂ ਦੀ ਪੂਰੀ ਕਰਕੇ ਦੇਵਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੀ ਜੋ ਮੀਟਿੰਗ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਤਾ ਸੰਗਠਨ ਰਜਿਸਟਰਡ ਭਾਰਤ ਵੱਲੋਂ ਜੋ ਅੱਜ ਦੀ ਮੀਟਿੰਗ ਸਰਕਟ ਹਾਊਸ ਦੇ ਵਿੱਚ ਰੱਖੀ ਗਈ ਸੀ, ਜਿਸ ਦੇ ਵਿੱਚ ਵਿਸਤਾਰ ਜਿਹੜਾ ਵਾ ਉਹਦੇ ਉਪਰੰਤ ਰੱਖੀ ਗਈ ਸੀ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਨਪ੍ਰੀਤ ਮਨੀ ਸਾਈ ਜੀ ਨੂੰ ਇਸ ਜ਼ਿਲ੍ਹੇ ਦੀ ਵਾਂਗਡੋਰ ਸਾਂਭੀ ਆ, ਜ਼ਿਲ੍ਹਾ ਪ੍ਰਧਾਨ ਲਾਇਆ ਵਾ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਮੇਸ਼ ਮੱਲ ਜੀ ਜਿਨ੍ਹਾਂ ਨੂੰ ਰਾਸ਼ਟਰੀ ਅਜਾਇਲਾ ਸਕੱਤਰ ਲਗਾਇਆ ਗਾ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜਕੁਮਾਰ ਜੀ ਜਿਨ੍ਹਾਂ ਨੂੰ ਪ੍ਰਚਾਰ ਸਕੱਤਰ ਲਗਾਇਆ ਗਿਆ ਰਾਸ਼ਟਰੀ ਆ, ਹੋਰ ਵੀ ਅਹੁਦੇਦਾਰੀਆਂ ਜਿਹੜੀਆਂ ਵਾਰਡਬੰਦੀ ਅਤੇ ਮਹੱਲੇਬੰਦੀ 'ਤੇ ਦਿੱਤੀਆਂ ਗਈਆਂ ਵਾ। ਔਰ ਜਿੱਥੇ ਮੈਂ ਪ੍ਰੇਰਣਾ ਇਹ ਇਹਨਾਂ ਨੂੰ ਦਿੱਤੀ ਕਿ ਜਗਤ ਪਿਤਾ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਜੋ ਆਪਾਂ ਘਰ ਘਰ ਦੇ ਵਿੱਚ ਪਹੁੰਚਾਉਣੀ ਆ, ਇਸ ਦੇ ਲਈ ਕਿਉਂਕਿ ਸ਼ਿਕਸ਼ਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ, ਇਹੀ ਪ੍ਰੇਰਣਾ ਵਾ ਕਿ ਸ਼ਿਕਸ਼ਾ ਆਪਾਂ ਜਿਹੜੀ ਆ ਪਹਿਲ ਦੇ ਆਧਾਰ 'ਤੇ ਰੱਖਣੀ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰ ਆ, ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋ ਸਕੇ ਅਸੀਂ ਵੀ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮਨੀ ਸਾਈਂ ਜੀ ਨੂੰ ਕਿੱਦਾਂ ਦੇਖਦੇ ਹੋ? ਤਿੰਨ ਤਰ੍ਹਾਂ ਦੀ ਸੇਵਾ ਨਿਭਾ ਰਿਹਾ ਵਾ ਇਲਾਕੇ ਦੇ ਵਿੱਚ, ਸਭ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ। ਜੋ ਮਨੀ ਸਾਈਂ ਜੀ ਨੂੰ ਅੱਜ ਇਹੀ ਕੁਛ ਦੇਖਦੇ ਹੋਏ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰਦੇ ਆ, ਅੱਗੇ ਦੇਖਦੇ ਹੋਏ ਜੋ ਕਿ ਸੰਗਠਨ ਦੀ ਵਿਚਾਰਧਾਰਾ ਸੰਗਠਨ ਵਿੱਚ ਜੋ ਕੰਮ ਕਰੇਗਾ, ਇਹ 2 ਸਾਲਾਂ ਵਧੋ ਜਿਹੜੀ ਆ ਚੇਂਜਿੰਗ ਜਿਹੜੀ ਆ ਅਸੀਂ ਜ਼ਰੂਰ ਸੰਗਠਨ ਦੇ ਵਿੱਚ ਕਰਦੇ ਆ। ਇੱਥੇ ਵਨ ਮੈਨ ਵਨ ਪ੍ਰਧਾਨ ਨਹੀਂ ਆ, ਸਾਰੇ ਹੀ ਸਤਿਕਾਰਯੋਗ ਆ, ਇੱਥੇ ਕਿਸੇ ਦਾ ਵੀ ਕੋਈ ਇੱਦਾਂ ਦਾ ਰੋਲ ਨਹੀਂ ਆ ਵੀ ਵਨ ਮੈਨ ਵਨ ਪ੍ਰਧਾਨ, ਸੰਗਠਨ ਦੀ ਵਿਚਾਰਧਾਰਾ ਇਹ ਨਹੀਂ ਆ। ਸੰਗਠਨ 2 ਸਾਲ ਵਧੋ, ਜਿਹਨੂੰ ਸੰਗਠਨ ਕਹੇਗਾ ਉਹ ਚੇਂਜ ਹੋਏਗਾ, ਸੰਗਠਨ ਦੀ ਵਿਚਾਰਧਾਰਾ ਨਾਲ ਸਾਰੇ ਚੱਲਦੇ ਆ। ਇਸ ਦੀ ਦੇਖਦੇ ਹੋਏ ਮਣੀ ਸਾਈ ਨੂੰ ਵੀ, ਕਿਉਂਕਿ ਸੰਗਠਨ ਦੇ ਵਿੱਚ ਕੰਮ ਕਰਦੇ ਨੂੰ ਬਹੁਤ ਚਿਰ ਹੋ ਗਿਆ, ਯੂਥ ਦੇ ਕੰਮ ਕਰਦੇ ਸੀ ਯੂਥ ਪ੍ਰਧਾਨ 'ਚੋਂ, ਹੁਣ ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਗਿਆ ਕੰਮ ਨੂੰ ਦੇਖਦੇ ਹੋਏ। ਜੈ ਗੁਰਦੇਵ, ਧੰਨ ਗੁਰਦੇਵ।